मेरा ख्याल है तो सब नू ये सोचना चाहिए उन्होंने आप की रैली है उन्होंने हकों हकूकों लिए रैली है उन्होंने धियां भैणा की राखी वास्ते उन्होंने अणखों वास्ते उन्होंने जमीर वास्ते यह रैली आ तो सब नू असी हाथ जोड़ के निम्रता सहित बेनती करते हैं कि जेड़े जेड़े कानूनों के खिलाफ है जेड़े जेड़े लोग इहदा विरोध करते इस रैली दे शिरकत कर जेड़े नहीं आ रहे वह तो फिर सरकार अपने हिसाब न गिनेगी भी जेड़े नहीं है रैली के साडे नाल आ। कई बार लोगों तक ये मैसेज जाता भी ये रैली तो राजनीतिक लाह खटिया जाना ये वालों की कहना है ये रैली जी राजनीतिक तो रहत होएगी यानी नॉन पोलीटिकल होएगी। सियासी लोगों का प्रचार होंगे पिंडा च लोगों को गुमराह करना सरपंच लैवल तो उठ के हम होर असी कितने राजनीति कर लेनी असी एक लोअर लैवल दे असी तो कोई इलेक्शन नहीं फाइट करना इतने मेरे कहने तो भाव भी ये सारे लोगों को ये शमूलियत करनी चाहिए है। देखो सारे लोगों को शमूलियत करनी चाहिए आ राजनीति ये किने करनी आ काते करनी आ अगे राजनीति तो सानू जिदा कह लो भी मज़ा नहीं आया हजे राजनीति का राजनीति इन्नी गंदी चीज़ है सियासत इन्नी गंदी चीज़ है कि मैं कहना भी कोई बैरी दुश्मन भी जोड़ा आ ये पवे ना तो इदा की सरकार तो तुम्हें की लैना इदा की सरकार तो लोगों को की मुनाफा की फायदा लोगों लोगों वोटा लैके लोगों के खिलाफ आप मारू नीतियाँ नवा किरत कानून जे तुम पढ़ लवो तो मैं ये आप जी के माध्यम राही दिखाता होया कैमरे से यह दसदा कि आ नवा किरत कानून आ जिहड़ा मजदूर इस नवे किरत कानून दो बारी पढ़ लेगा वो खुद ब खुद भज्जा जिहड़ा आ इस रैली के बच्चे आएगा और रैली में समर्थन देगा आके आके उत्साहित होंगे उस तो बाद दिल्ली बॉर्डर के उत्तर कन्विंस किया जाऊगा उन्होंने जिदा अगे जत्थे लैके गए हैं क्योंकि असं पिंड चो लैके गए हैं हूँ इस रैली विचों ऐलान किया जाएगा कि हर पिंड दे विचों जत्था लैके इत्थे जाया जाए। एनकेएन टीवी देख रहे सारे स्रोतियों का स्वागत है। जिमें कि तुहानू सबनू पता है कि दिल्ली के अंदर वख वख बार्डर के उत्ते किसान मजदूर लंबे समय तो बैठे ने तीन महीने तो उत्ते का समा हो चक चुका है अजे तक सरकार वालों वो कानून रद्द नहीं किए जिन्हों की ये जथेबंदियों के आगू साहबाना वालों लोगों वालों मंग की जा रही है कि एक कानून खेती जोड़े वो रद्द किए जाने वाली 12 मार्च में एक विशाल महारैली मुठड्डा कलां हलका फलौर से जिला जलंधर के अंदर की जा रही है तो ये रैली किरती कानून खेती कानून ये विरोध के मेरे नाल ने इस वेले मुठड्डा कलां के सरपंच कांति मोड़ जी और इतों जी अगवाई की जानी है मजदूर किसान संघर्ष हमायत कमेटी मुठड्डा कलां वालों आओ पुछदे हां कि इस महारैली दे किन्ना किन्ना नूं सद्दा दिता गया है और मकसद की हैगा और लोड़ क्यों पई। सब तो पहला स्वागत है जी तुहाडा। थैंक यू जी धन्यवाद। ये महारैली जी सुनने दे विच आ रही है कि 12 मार्च में की जानी हैगी है की कहना चाहोगे ये महारैली करन दी लोड़ क्यों पई। असल विच ये ठीक है कि काफ़ी देर तो दिल्ली बॉर्डर के उत्ते धरना प्रदर्शन चल रहा केंद्र सरकार के खिलाफ लेकिन जिहड़ा पिंडां दे विच जिहड़ी जागरूकता आ उह सानूं लगदा सी किते ना किते कमी आ। नवां किरत कानून जिहड़ा केंद्र सरकार वल्लों मजदूरां दे उत्ते थोपिया गया उहदे बारे साडे मजदूरां नूं विचारियां नूं मतलब इस गल दी जानकारी है नहीं सो इस करके असीं ऑब्जर्व करके देखिया पिंडां च ग्राउंड ते रहि के कि बहुत सारे लोगों नूं इह नवें किरत कानून बारे बिल्कुल भी पता नहीं खेती कानूनां बारे बिल्कुल भी बहुत सारे हजे जिमीदार भाईचारे दे लोगों नूं जिहड़ा ये हजे होर तरह लगता क्योंकि पिंडां दे विच सियासी दखलअंदाजी होण करके लोग जिहड़े गुमराह होए आ हजे भी कुछ सियासी लोग जिहड़े आ लोगों पिंडां दे विच ग्राउंड ते गुमराह करन च कामयाब है तो इस करके असी इह जिहड़ा प्लैन कीता सीगा कि मजदूर किसान महारैली इत्थे कराई जावे वध तों वध मजदूरां नूं किसानां नूं इकट्ठे करके चेतन कीता जावे उन्हां नूं इस नवें किरत कानून दे जिहड़े नुकसान है वो चंगी तरह ब्रीफ करके जिहड़ा आ उह समझाया जावे। इस करके असी इत्थे मजदूर जथेबंदियां तों भारतीय किसान यूनियन एकता ग्राहां दे नाल असी संपर्क च सीगे काफ़ी देर तो असी टिकरी ते बस लैके भी गए सी पहलां संयुक्त मोर्चे वल भी जाके आए उत्थे भी बस लैके गए सी काफ़ी लंबे समय तो असी संघर्ष दे नाल जुड़े हुए हाँ असी ये देखिया कि लोग जिहड़े आ उह चेतन नहीं है प्रॉपर तरीके नाल
ਅਸਲ 'ਚ ਸੰਘਰਸ਼ ਨੂੰ ਸਿਰੇ ਕਿੱਦਾਂ ਲਾਉਣਾ, ਲੋਕ ਉਸ ਬਾਰੇ ਜਾਗਰਤ ਨਹੀਂ ਸੀ। ਤੋ ਇਸ ਕਰਕੇ ਅਸੀਂ ਇੱਥੇ ਵੱਡੇ ਪੱਧਰ ਦੇ ਉੱਤੇ ਕੁਛ ਲਾਗੇ ਲਾਗੇ ਦੇ ਸਾਡੇ ਸਾਰੇ ਪਿੰਡਾਂ ਨੂੰ, ਜਿੰਨੇ ਵੀ ਸਾਡੇ ਲਾਗੇ ਲਾਗੇ ਦੇ ਪਿੰਡ ਆ, ਜਿੰਨੇ ਵੀ ਇਲਾਕੇ 'ਚ ਪਿੰਡ ਆ, ਅਸੀਂ ਯਤਨ ਕਰਾਂਗੇ ਆਪ ਜੀ ਦੇ ਮਾਧਿਅਮ ਤੋਂ ਵੀ ਸੱਦਾ ਜਿਹੜਾ ਲਗਾ ਰਹੇ ਹਾਂ ਕਿ ਵੱਧ ਤੋਂ ਵੱਧ ਲੋਕ, ਮਜ਼ਦੂਰ ਜਿਹੜੇ ਆ, ਲੋਕ ਕਿਸਾਨ ਜਿਹੜੇ ਆ, ਉਹ ਇੱਥੇ ਵੱਧ ਤੋਂ ਵੱਧ ਆਏ ਹੋਏ ਵੱਡੇ ਸੂਬਾਈ ਆਗੂਆਂ ਤੋਂ ਜਾਣਕਾਰੀ ਪ੍ਰਾਪਤ ਕਰਨ, ਉਹਨਾਂ ਦੇ ਨਾਲ ਉਹਨਾਂ ਤੋਂ ਸੁਣਨ, ਸਮਝਣ ਅਤੇ ਉਹਨੂੰ ਅਮਲ ਕਰਨ, ਔਰ ਅਮਲ ਕਰਕੇ ਉਸਨੂੰ ਲਾਗੂ ਕਰਨ, ਤਾਂ ਕਿ ਬਾਰਡਰਾਂ ਦੇ ਉੱਤੇ ਵੱਡੇ ਪੱਧਰ 'ਤੇ ਲੋਕਾਂ ਦੀ ਸ਼ਮੂਲੀਅਤ ਕਰਾ ਕੇ ਕੇਂਦਰ ਸਰਕਾਰ ਦੀਆਂ ਗੋਡਣੀਆਂ ਲਵਾਈਆਂ ਜਾਣ। ਕਈ ਵਾਰ ਲੋਕਾਂ ਤੱਕ ਇਹ ਮੈਸੇਜ ਜਾਂਦਾ ਵੀ ਇਹ ਰੈਲੀ ਤੋਂ ਰਾਜਨੀਤਿਕ ਲਾਹਾ ਖੱਟਿਆ ਜਾਣਾ, ਇਹ ਤੁਹਾਡੇ ਵੱਲੋਂ ਕੀ ਕਹਿਣਾ ਹੈਗਾ? ਇਹ ਰੈਲੀ ਜਿਹੜੀ ਆ ਰਾਜਨੀਤਿਕ ਤੋਂ ਰਹਿਤ ਹੋਏਗੀ, ਯਾਨੀ ਨੋਨ ਪੋਲੀਟੀਕਲ ਹੋਏਗੀ? ਸਿਆਸੀ ਲੋਕਾਂ ਦਾ ਪ੍ਰਚਾਰ ਹੁੰਦਾ ਪਿੰਡਾਂ 'ਚ ਲੋਕਾਂ ਨੂੰ ਗੁੰਮਰਾਹ ਕਰਨਾ ਜੀ। ਸਰਪੰਚ ਲੈਵਲ ਤੋਂ ਉੱਠ ਕੇ ਹੁਣ ਹੋਰ ਅਸੀਂ ਕਿੱਥੇ ਰਾਜਨੀਤੀ ਕਰ ਲੈਣੀ? ਅਸੀਂ ਇੱਕ ਲੋਅਰ ਲੈਵਲ ਦੇ, ਅਸੀਂ ਤਾਂ ਕੋਈ ਇਲੈਕਸ਼ਨ ਨਹੀਂ ਫਾਈਟ ਕਰਨਾ ਇੱਥੇ। ਮੇਰੇ ਕਹਿਣ ਤੋਂ ਭਾਵ ਵੀ ਇਹ ਸਾਰੇ ਲੋਕਾਂ ਨੂੰ ਇਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਦੇਖੋ, ਸਾਰੇ ਲੋਕਾਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਆ। ਰਾਜਨੀਤੀ ਇਹਦੇ 'ਚ ਕਿਵੇਂ ਕਰਨੀ ਆ, ਕਾਹਤੇ ਕਰਨੀ ਆ? ਅੱਗੇ ਰਾਜਨੀਤੀ ਤੋਂ ਸਾਨੂੰ ਜਿੱਦਾਂ ਕਹਿ ਲਓ ਵੀ ਮਜ਼ਾ ਨਹੀਂ ਆਇਆ ਹਜੇ ਰਾਜਨੀਤੀ ਦਾ। ਰਾਜਨੀਤੀ ਇੰਨੀ ਗੰਦੀ ਚੀਜ਼ ਹੈ, ਸਿਆਸਤ ਇੰਨੀ ਗੰਦੀ ਚੀਜ਼ ਹੈ ਕਿ ਮੈਂ ਕਹਿੰਦਾ ਵੀ ਕੋਈ ਵੈਰੀ ਦੁਸ਼ਮਣ ਵੀ ਜਿਹੜਾ ਆ ਇਹਦੇ ਵਿੱਚ ਪਵੇ ਨਾ, ਇੰਨੀ ਖਤਰਨਾਕ ਚੀਜ਼ ਆ। ਦੇਖੋ, ਅੱਗੇ ਰਾਜਨੀਤੀ ਜਿਹੜੇ ਲੋਕ ਕਰਦੇ ਸੀ, ਮੈਂ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਸੰਖੇਪ 'ਚ ਦੱਸਣਾ ਚਾਹੁੰਦਾ ਕਿ ਜਿਹੜੇ ਲੀਡਰ ਸੀ ਉਹ ਤਾਂ ਹਾਈਜੈਕ ਹੈ ਹੀ ਹੈ ਜਿੱਥੇ ਵੱਡੀਆਂ ਵੱਡੀਆਂ ਪਾਰਟੀਆਂ ਸਰਮਾਏਦਾਰਾਂ ਤੋਂ ਹਾਈਜੈਕ ਸੀਗੀਆਂ। ਸਰਮਾਏਦਾਰਾਂ ਦੀ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਬਣ ਕੇ ਸਰਕਾਰ ਕੰਮ ਕਰਦੀ ਹੈ। ਤੋ ਇੱਦਾਂ ਦੀ ਸਰਕਾਰ ਤੋਂ ਤੁਸੀਂ ਕੀ ਲੈਣਾ? ਇੱਦਾਂ ਦੀ ਸਰਕਾਰ ਤੋਂ ਲੋਕਾਂ ਨੂੰ ਕੀ ਮੁਨਾਫਾ, ਕੀ ਫਾਇਦਾ ਲੋਕਾਂ ਨੂੰ? ਲੋਕਾਂ ਦੀਆਂ ਹੀ ਵੋਟਾਂ ਲੈ ਕੇ ਲੋਕਾਂ ਦੇ ਖਿਲਾਫ ਆਪਾਂ ਮਾਰੂ ਨੀਤੀਆਂ, ਨਵਾਂ ਕਿਰਤ ਕਾਨੂੰਨ ਜੇ ਤੁਸੀਂ ਪੜ੍ਹ ਲਵੋ ਤਾਂ ਮੈਂ ਇਹ ਆਪ ਜੀ ਦੇ ਮਾਧਿਅਮ ਰਾਹੀਂ ਦਿਖਾਉਂਦਾ ਹੋਇਆ ਕੈਮਰੇ 'ਤੇ ਇਹ ਦੱਸਦਾ ਕਿ ਆਹ ਨਵਾਂ ਕਿਰਤ ਕਾਨੂੰਨ ਆ, ਜਿਹੜਾ ਮਜ਼ਦੂਰ ਇਸ ਨਵੇਂ ਕਿਰਤ ਕਾਨੂੰਨ ਨੂੰ ਦੋ ਵਾਰੀ ਪੜ੍ਹ ਲਏਗਾ ਉਹ ਖੁਦ ਬ ਖੁਦ ਭੱਜਾ ਜਿਹੜਾ ਆ ਇਸ ਰੈਲੀ ਦੇ ਵਿੱਚ ਆਏਗਾ ਔਰ ਰੈਲੀ ਨੂੰ ਸਮਰਥਨ ਦੇਵੇਗਾ। ਜੋ ਇੰਨੇ ਖਤਰਨਾਕ ਆ, ਸਾਡੀਆਂ ਗਰਭਵਤੀ ਮਹਿਲਾਵਾਂ ਭੈਣਾਂ ਜਿਹੜੀਆਂ ਉਹਨਾਂ ਤੋਂ ਵੀ 12 ਘੰਟੇ ਕੰਮ ਦਾ ਜਿਹੜਾ ਇਹਦੇ 'ਚ ਪ੍ਰਾਵਧਾਨ ਹੈਗਾ। 12 ਘੰਟੇ ਜਿਹੜੀ ਡਿਊਟੀ ਆ, ਦਿਹਾੜੀ ਜਿਹੜੀ ਆ ਉਹ 176 ਰੁਪਈਏ ਤੱਕ ਲੈ ਆਉਂਦੀ 283 ਤੋਂ, ਮਹਿੰਗਾਈ ਜਿਹੜੀ ਆ ਉਹ ਵੱਧ ਰਹੀ ਆ, ਮਜ਼ਦੂਰ ਦੀ ਦਿਹਾੜੀ ਜਿਹੜੀ ਆ, ਆਮਦਨ ਜਿਹੜੀ ਆ ਉਹ ਘੱਟ ਰਹੀ ਆ। ਕੀ ਇਹ ਮਾਰਨ ਦੇ ਤਰੀਕੇ ਨਹੀਂ ਹੈ ਗਰੀਬਾਂ ਨੂੰ? ਸੋ ਇਹਨਾਂ ਗਰੀਬਾਂ ਦੇ ਦੁੱਖ ਦਰਦ 'ਚ ਖੜ੍ਹੇ ਹੁੰਦੇ ਹੋਏ ਅਸੀਂ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਬਾਂਹ ਫੜਨ ਵਾਸਤੇ ਇਹ ਰੈਲੀ ਕਰ ਰਹੇ ਹਾਂ। ਸਾਡਾ ਕੋਈ ਆਪਣਾ ਲਾਹਾ ਨਹੀਂ, ਆਖਰ ਇੱਥੋਂ ਪ੍ਰੇਰਿਤ ਕੀਤਾ ਜਾਊਗਾ। ਅਸੀਂ ਰੈਲੀ ਥੋੜ੍ਹੀ ਕਰ ਰਹੇ ਹਾਂ, ਜਿਹੜੇ ਸੂਬੇ ਦੇ ਆਗੂ ਆ ਉਹ ਆ ਕੇ ਇੱਥੇ ਰੈਲੀ ਕਰ ਰਹੇ, ਉਹ ਤਾਂ ਆਪਣੇ ਹੱਕ ਲਈ ਕਰਨਗੇ ਨਾ ਰੈਲੀ ਇੱਥੇ ਆ ਕੇ। ਇੱਕ ਗੰਭੀਰਤਾ ਨਾਲ ਸੋਚਣ ਵਾਲਾ ਵਿਸ਼ਾ ਕਿ ਜੇ ਸੂਬੇ ਦੇ ਆਗੂ ਕੋਈ ਇੱਥੇ ਆਏਗਾ, ਚਾਹੇ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਹੋਣ, ਚਾਹੇ ਰਾਜਿਆਂ ਜੀ ਹੋਣ, ਸਾਨੂੰ ਅਸੀਂ ਰਾਜਿਆਂ ਜੀ ਨੂੰ ਵੀ ਸੱਦਾ ਲਾਇਆ ਸੰਯੁਕਤ ਮੋਰਚੇ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਗਰਾਹਾਂ ਵੱਲੋਂ ਇਹ ਕਰਾਈ ਜਾ ਰਹੀ ਆ, ਅਸੀਂ ਉਹਨਾਂ ਦੇ ਟੱਚ ਵਿੱਚ ਸੀਗੇ, ਇਹ ਠੀਕ ਆ। ਲੇਕਿਨ ਅਸੀਂ ਜਿਹੜੀਆਂ ਇੱਥੇ ਇਲਾਕੇ ਦੀਆਂ ਜਥੇਬੰਦੀਆਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਦਾ ਸੱਦਾ ਜਿਹੜਾ ਆ ਅਸੀਂ ਆਪ ਵੀ ਇਨਵੀਟੇਸ਼ਨ ਦੇ ਰਹੇ ਹਾਂ। ਕੁਛ ਸਾਡੇ ਕੋਲ ਨੋਟ ਹੋ ਗਿਆ ਸੰਯੁਕਤ ਮੋਰਚੇ 'ਚ ਜਿਹੜੀਆਂ ਕੁਛ ਜਥੇਬੰਦੀਆਂ ਹੈਗੀਆਂ ਉਹ ਆ ਵੀ ਰਹੇ ਆ, ਸਾਡੇ ਨਾਲ ਗੱਲਬਾਤ ਹੋ ਰਹੀ ਆ। ਤੋ ਅਸੀਂ ਇਹ ਕੋਈ ਆਪਣੇ ਲਾਹੇ ਲਈ ਨਹੀਂ, ਉਸ ਅੰਦੋਲਨ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਚੇਤਨ ਕਰਕੇ ਹੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਹਾ ਸੀ, ਗੁਲਾਮੋ ਕੋ ਗੁਲਾਮੀ ਕਾ ਅਹਿਸਾਸ ਕਰਾ ਦਿਓ, ਜੰਜੀਰੇ ਵੋ ਖੁਦ ਤੋੜ ਦੇਂਗੇ। ਮਤਲਬ ਜਦੋਂ ਆਪਾਂ ਲੋਕਾਂ ਨੂੰ ਚੇਤਨ ਕਰਨਾ ਇੱਥੋਂ, ਮਤਲਬ ਆਪਾਂ ਉਹਨਾਂ ਨੂੰ ਸੁਚੇਤ ਕਰ ਦੇਣਾ ਕਿ ਇਹ ਜਿਹੜੀਆਂ ਚੀਜ਼ਾਂ ਨਵੇਂ 3 ਖੇਤੀ ਕਾਨੂੰਨ ਔਰ ਕਿਰਤ ਕਾਨੂੰਨ ਜਿਹੜੇ ਆ ਤੁਹਾਡੇ ਖਿਲਾਫ਼ ਹੈ, ਤੋ ਉਹ ਜਿਹੜੇ ਆ ਤਦੇ ਹੀ ਉਹ ਉਤਸ਼ਾਹਿਤ ਹੋ ਕੇ ਰੈਲੀਆਂ ਦੇ ਵਿੱਚ ਆ ਕੇ ਉਤਸ਼ਾਹਿਤ ਹੋਣਗੇ। ਉਸ ਤੋਂ ਬਾਅਦ ਉਹ ਦਿੱਲੀ ਬਾਰਡਰਾਂ ਦੇ ਉੱਤੇ ਉਹਨਾਂ ਨੂੰ ਕਨਵਿੰਸ ਕੀਤਾ ਜਾਊਗਾ, ਉਹਨਾਂ ਨੂੰ ਜਿੱਦਾਂ ਅੱਗੇ ਜੱਥੇ ਲੈ ਕੇ ਗਏ ਹਾਂ ਕਿ ਅਸੀਂ ਪਿੰਡ 'ਚੋਂ ਲੈ ਕੇ ਗਏ ਹਾਂ, ਹੁਣ ਇਸ ਰੈਲੀ ਵਿੱਚੋਂ ਐਲਾਨ ਕੀਤਾ ਜਾਏਗਾ ਕਿ ਹਰ ਪਿੰਡ ਦੇ ਵਿੱਚੋਂ ਜੱਥਾ ਲੈ ਕੇ ਇੱਥੇ ਜਾਇਆ ਜਾਏਗਾ ਲੋਕਾਂ ਦੇ। ਜਿਵੇਂ ਉਸ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਪੰਜਾਬ ਭਰ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰਦੀਆਂ ਹੈਗੀਆਂ ਪਿੰਡਾਂ ਦੇ ਵਿੱਚ ਪ੍ਰੇਰਿਤ ਕਰਕੇ, ਜਾਂ ਉਹਨਾਂ ਦੇ ਕਹੇ 'ਤੇ ਲੋਕ ਗਏ ਨੇ ਜਾਂ ਉੱਥੋਂ ਪ੍ਰਚਾਰ ਕਰਦੇ ਹੈਗੇ ਨੇ, ਇਸ ਜਿਹੜੀ ਆਪਣੀ ਮਹਾਰੈਲੀ ਹੈ ਇਹਦੇ ਵਿੱਚ ਵੀ ਇਹ ਸਾਰੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਸਾਰੀਆਂ ਜਥੇਬੰਦੀਆਂ ਸਹਿਯੋਗ ਕਰ ਰਹੀਆਂ ਨੇ? ਬਿਲਕੁਲ ਕਰ ਰਹੀਆਂ, ਕਰਨਾ ਵੀ ਚਾਹੀਦਾ। ਕਿਸੇ ਨੇ ਸਾਡੇ ਲਈ ਸਹਿਯੋਗ ਨਹੀਂ ਕਰਨਾ, ਜਿਹਨੇ ਵੀ ਸਹਿਯੋਗ ਕਰਨਾ ਉਹਨੇ ਆਪਣੇ ਆਪ ਲਈ ਸਹਿਯੋਗ ਕਰਨਾ। ਜੇ ਇਹ ਰੈਲੀ ਦੁਆਬੇ ਦੀ ਹਜੇ ਪਹਿਲੀ ਆ, ਜੇ ਇਹ ਤੋਂ ਉਤਸ਼ਾਹਿਤ ਹੋ ਕੇ ਦੁਆਬਾ ਚੱਲੇਗਾ, ਬਾਰਡਰਾਂ 'ਤੇ ਰਸ਼ ਹੋਏਗਾ, ਬਾਰਡਰਾਂ 'ਤੇ ਲੋਕ ਜਾਣਗੇ, ਲੋਕ ਮਜ਼ਬੂਤ ਹੋਣਗੇ, ਲੋਕ ਸਿੱਖਿਅਤ ਹੋਣਗੇ,
रैली असी कोई अपने लिए थोड़ा करा रहे हैं। मेरे को जमीन भी है नहीं, मैं तो मजदूर भी है नहीं। साडा तो काम है लोगों चेतन करना, साडा काम है लोगों सचेत करना, लोगों के हकों हकूकों की राखी करनी, साडा तो यह काम है। असी तो मजदूरी भी नहीं करनी, तो इस करके मतलब साडा तो ये परसनल कोई हित नहीं है, असी तो लोगों वास्ते कर रहे हैं, मजदूरों गरीबों मजलूमा दबे कुचले लोगों वास्ते कर रहे हैं। बाबा साहब ने भी काम किया, ये साहब कंशी राम जी ने किया, गुरु रविदास महाराज जी ने किया, गुरु नानक देव जी ने किया, गुरु गोबिंद सिंह जी ने किया। सो इस करके बहुत सारे साढ़े रहबर गुरु पीर ने ये काम किया, तो असी भी उस लीह ते चलते हुए गुरुआं दी सिक्ख्यावां लागू करन वास्ते, गुरुआं दे हुक्मां नूं लागू करन वास्ते असी ये कर रहे हैं। तो मेरा ख्याल है तो सब नूं ये सोचना चाहिए, उन्हां दी आप दी रैली आ, उन्हां दे हक्कां हकूकां लई रैली आ, उन्हां दे धीआं भैणां दी राखी वास्ते, उन्हां दीआं अणखां वास्ते, उन्हां दीआं जमीरां वास्ते ये रैली आ। सो सब नूं असीं हथ जोड़ के निम्रता सहित बेनती करते हैं कि जिहड़े जिहड़े कानूनों के खिलाफ है, जिहड़े जिहड़े लोग इहदा विरोध करदे आ, ਉਹ ਇਸ ਰੈਲੀ ਦੇ ਵਿੱਚ ਸ਼ਿਰਕਤ ਕਰਨ, ਤਾਂ ਜਿਹੜੇ ਨਹੀਂ ਆ ਰਹੇ ਉਹ ਤਾਂ ਫਿਰ ਸਰਕਾਰ ਆਪਣੇ ਹਿਸਾਬ ਨਾਲ ਗਿਣੇਗੀ ਵੀ ਜਿਹੜੇ ਨਹੀਂ ਹੈਗੇ ਰੈਲੀ ਦੇ ਵਿੱਚ ਉਹ ਸਾਡੇ ਨਾਲ ਆ। ਤਾਂ ਇੱਕ ਅੰਡਰਸਟੂਡ ਹੈਗੀ ਹੈ ਇਹ ਗੱਲ। ਬਿਲਕੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਥੈਂਕ ਯੂ ਵੈਰੀ ਮਚ। ਬਹੁਤ ਬਹੁਤ ਧੰਨਵਾਦ ਜੀ। ਇਹਨੇ ਕਾਂਤੀ ਮੋੜ ਸਰਪੰਚ ਮਠੰਡਾ ਕਲਾਂ ਜਿਨ੍ਹਾਂ ਨੇ ਇਹ ਦੱਸਿਆ ਕਿ ਜਿਹੜੀ ਮਹਾਰੈਲੀ 12 ਮਾਰਚ ਨੂੰ ਕੀਤੀ ਜਾ ਰਹੀ ਹੈ ਮਠੰਡਾ ਕਲਾਂ ਦੇ ਅੰਦਰ, ਉਸ ਰੈਲੀ ਦੇ ਵਿੱਚ ਕਿਸਾਨ ਅਤੇ ਮਜ਼ਦੂਰ ਜੋ ਸਰਕਾਰ ਵੱਲੋਂ ਕਾਨੂੰਨ ਲਿਆਂਦੇ ਗਏ ਨੇ ਜਿਹੜੇ ਲੋਕਾਂ ਦੇ ਖਿਲਾਫ਼ ਨੇ, ਇਹਦੇ ਤੋਂ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਤਾਂ ਕਿ ਲੋਕ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਸਕਣ ਅਤੇ ਸਰਕਾਰੇ ਦੁਆਰੇ ਉਹ ਆਪਣਾ ਸਵਾਲ ਖੜਾ ਕਰ ਸਕਣ ਕਿ ਇਹ ਕਾਨੂੰਨ ਰੱਦ ਕੀਤੇ ਜਾਣ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਦੇਖਦੇ ਰਹੋ ਐਨਕੇਨ ਟੀਵੀ। ਕਦੇ ਵੇਖਦੇ ਸੀ ਸਿਰਫ ਇੰਟਰਨੈਟ 'ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਅਤੇ ਦਫ਼ਤਰਾਂ ਨੂੰ। ਜੀ ਹਾਂ, 3D ਵਾਲਪੇਪਰ ਦੇ ਨਾਲ ਮਨਪਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ ਨੇੜੇ ਯੂਨੀਅਨ ਬੈਂਕ। ਇੱਥੇ 3D ਵਾਲਪੇਪਰ, ਫਲੈਕਸ ਪ੍ਰਿੰਟਿੰਗ, ਕਲਰ ਪੋਸਟਰ, ਵਿਜ਼ਿਟਿੰਗ ਕਾਰਡ, ਮੈਰਿਜ ਕਾਰਡ, ਇਨਵੀਟੇਸ਼ਨ ਕਾਰਡ, ਬਿੱਲ ਬੁੱਕ, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਅਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ ਵੱਖ ਥਾਵਾਂ 'ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ BI ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 0182-26-266-062 ਅਤੇ 98-550-9924।